सिद्धू नाल मेरी गल हुई सी माड़ी मोटी है ना। मैं बाई नूं आख्या, मैं कहा बाई जिथे मेरी गलती है ना, मैं कहा सॉरी उस लई ਜਿਹੜੀ ਗੱਲਾਂ ਹੋਈਆਂ ਸੀ वो मैं ਚਾਹੁੰਦਾ ਸੀ मैं ਪੈਸ ਵਿੱਚ ਛੱਡਾਂ ਹੁਣ मैं ਅੱਗੇ ਤੋਰਾਂ ਕੰਮ ਨੂੰ ਹਨਾ। ਮੈਨੂੰ ਅੱਧੇ ਕੰਮ ਵਿੱਚ ਧਿਆਨ ਆ, ਮੈਂ ਬਾਹਲੀ ਗੱਲਾਂ ਨਹੀਂ ਇਹ ਕਰੀ ਜਾਣੀਆਂ ਬਾਰ-ਬਾਰ ਹਨਾ। ਪਰ ਮੈਂ ਚਾਹੁੰਦਾ ਸੀ ਮੈਂ ਲੋਕਾਂ ਨੂੰ ਇੱਕ ਵਾਰੀ ਐਕਸਪਲੇਨ ਕਰਦਾ ਕਿ ਮੈਨੂੰ ਕਿਸੇ ਨਾਲ ਕੋਈ ਹੇਟ ਨਹੀਂਗਾ ਹਨਾ। ਨਾ ਕੋਈ ਕੋਲੈਬੋਰੇਸ਼ਨ ਆ ਰਹੀ ਹੈ ਕਿਸੇ ਨਾਲ, ਮੈਂ ਅੱਜ ਦੇ ਕੰਮ 'ਚ ਧਿਆਨ ਦੇ ਰਿਹਾ। ਬਾਕੀ ਅੱਗੇ ਕੀ ਹੋਣਾ ਮੈਨੂੰ ਪਤਾ ਨਹੀਂ। ਲੋਕਾਂ ਸ਼ਾਇਦ ਕੋਲੈਬ ਕਰੀਏ, ਮੈਂ ਸਿੱਧੂ ਨਹੀਂ ਬਟ ਐਨੀਬਡੀ I can collab with anybody that wants to collab, but you know I just don't want to have any hate in my heart for anybody. ਤੇ ਜਿਹੜੀ ਚੀਜ਼ਾਂ ਮੈਂ ਕਈ ਚੀਜ਼ਾਂ ਜਿੱਥੇ ਮੈਂ ਗਲਤ ਸੀਗਾ ਮੈਨੂੰ ਲੱਗਿਆ ਕਿ ਬਾਈ ਮੈਂ ਸੌਰੀ ਆਖਣਾ ਚਾਹੀਦਾ, ਬਣਦਾ ਇੰਨਾ ਦਾ ਨਾ। ਤੇ 30 ਸਾਲ ਦੀ ਉਮਰ ਹੈ ਜਿੱਥੇ ਮੈਂ ਗਲਤ ਹਾਂ, I have no problem saying ਕਿ ਮੈਂ ਗਲਤ ਹਾਂ ਨਾ। ਇਹ ਨਹੀਂ ਆਂਦਾ ਕਿ ਉਹ ਸਾਰੇ ਸਹੀ ਸੀਗੇ, ਪਰ ਮੇਰਾ ਜਿਹੜਾ ਜਿੱਥੇ ਤੱਕ ਗੱਲ ਵੱਧ ਗਈ ਸੀ ਇੰਨੀ ਨਹੀਂ ਵਧਣੀ ਚਾਹੀਦੀ ਹੈ। ਬਟ ਇਟਸ ਓਕੇ, ਜਿਹੜਾ ਕੁਝ ਹੋ ਗਿਆ ਉਹ ਹੋ ਗਿਆ। ਬਟ ਮੈਨੂੰ ਕਈ ਜਾਣੇ ਦਾ ਫਰੈਂਡ ਦਾ ਮੈਨੂੰ ਮੈਸੇਜ ਆਇਆ ਸੀ ਕਿ ਬਾਈ ਇੱਕ ਵਾਰੀ ਸਮਝਾ ਦੇ ਕੀ ਹੋਇਆ। ਮੈਂ ਉਹਨੂੰ ਮੈਸੇਜ ਭੇਜਿਆ, ਮੈਂ ਕਿਹਾ ਬਾਈ ਜਿੱਥੇ ਮੇਰੀ ਗਲਤੀ ਆਮ ਸੌਰੀ। ਉਹਨੇ ਵਾਪਸ ਮੈਸੇਜ ਭੇਜਿਆ ਕਿ ਬਾਈ ਤੂੰ ਵੱਡਾ ਭਰਾ ਤੇ ਵੱਡਾ ਭਰਾ ਹੀ ਰਹਿਣਾ। ਮੈਂ ਸ਼ੋਰ ਨਹੀਂ ਜੋ ਕੰਫਰਟੇਬਲ ਆ ਮੈਂ ਲੋਕਾਂ ਨੂੰ ਦੱਸੀ ਜਾਂਦਾ, ਬਟ ਯੂ ਨੋ ਮੈਨੂੰ ਬਹੁਤ ਵਧੀਆ ਲੱਗਿਆ ਗੱਲ ਕਰਕੇ। ਤੇ ਉਹਦਾ ਕਿ ਮੈਂ ਕਦੇ ਕੁਛ ਦਿਲ ਤੇ ਨਹੀਂ ਲਿਆ। ਮੈਂ ਤੇ ਫਰੈਂਡ ਨੂੰ ਆਣਾ ਕਿ ਬਾਈ ਜਿੰਨਾ ਕੁਛ ਹੋਇਆ ਨਾ ਫਿਰ ਵੀ ਇਹਨੇ ਬਾਈ ਨੇ ਮੇਰੇ ਨਾਲ ਗੱਲ ਕੀਤੀ ਆ, ਬਹੁਤ ਵੱਡੀ ਗੱਲ ਆ। ਇਹਦਾ ਯੂ ਨੋ ਮੇਰੇ ਨਾਲ ਵੀ ਕਈ ਲੋਕਾਂ ਨੇ ਠੱਗੀਆਂ ਕੀਤੀਆਂ ਤੇ ਮੈਂ ਤਾਂ ਨਹੀਂ ਮਾਫ ਕਰ ਸਕਦਾ ਲੋਕਾਂ ਨੂੰ ਹਨਾ। ਤੇ ਇਹਨੇ ਮੈਨੂੰ ਕਰਤਾ ਇੱਕ ਤਰ੍ਹਾਂ ਦਾ ਮਾਫੀ। ਜਿਵੇਂ ਵੀ ਆਖਣਾ ਆਖ ਲਓ, ਮੈਨੂੰ ਕੋਈ ਚੱਕਰ ਨਹੀਂ ਨਾ। ਲੋਕਾਂ ਦੀ ਮਾਫੀ ਮੰਗੀ, ਬਹੁਤ ਭਰਾਵਾਂ 'ਚ ਕੋਈ ਮਾਫੀ ਮੂਫੀ ਨਹੀਂ ਹੁੰਦੀ ਹਨਾ। ਇਟਸ ਓਕੇ, ਜਿਹੜਾ ਕੁਛ ਹੋ ਗਿਆ ਹੋ ਗਿਆ। ਕੋਈ ਬਰਾਮ ਬੋਝ ਨਹੀਂ ਵਾਪਸ ਆ ਰਿਹਾ ਭਰਾ। ਜਿਹੜਾ ਉਹਨਾਂ ਦਾ ਕੰਮ ਵੀ ਚੱਲੀ ਜਾਂਦਾ, ਮੈਂ ਨਾ ਵਧੀਆ ਚੱਲੇ ਉਹਨਾਂ ਦਾ ਵੀ। ਮੈਨੂੰ ਮਿਊਜ਼ਿਕਲੀ ਕਿਸੇ ਨਾਲ ਪ੍ਰੋਬਲਮ ਨਹੀਂ। ਮੈਂ ਨਾ ਸਾਰਿਆਂ ਦਾ ਮਿਊਜ਼ਿਕ ਚੱਲੇ, ਸਾਰਿਆਂ ਦੇ ਅੱਗੇ ਬਰਡ ਦਾ ਵੀ ਕੰਮ ਚੱਲੇ, ਸਿੱਧੂ ਦਾ ਤਾਂ ਚੱਲੀ ਜਾਂਦਾ। ਹੁਣ ਤਾਂ ਆਖਣ ਦੀ ਲੋੜ ਨਹੀਂ ਹਨਾ। ਮੈਂ ਕਿਸੇ ਵਾਸਤੇ ਹੇਟ ਨਹੀਂ ਰੱਖਣੀ ਦਿਲ ਵਿੱਚ ਹਨਾ। ਬਥੇਰਾ ਕੁਛ ਹੋ ਗਿਆ ਸਾਲ ਦੇ ਵਿੱਚ bro. A lot of shit happened in the past year. I took a lot of shit for granted. And I feel like I was the realest one, bro. I feel like I kept it real. ਜਿਹੜਾ ਕੁਛ ਹੋਇਆ ਮੈਂ ਤੁਹਾਨੂੰ ਸ਼ਰੇਆਮ ਦੱਸਿਆ ਕਿ ਬਾਈ ਏਦਾਂ ਹੋ ਰਿਹਾ ਹੋ ਰਿਹਾ, ਕਿਸੇ ਪਾਸੇ ਕੋਈ ਝੂਠ ਨਹੀਂ ਬੋਲਿਆ ਨਾ। ਪਰ ਮੇਨ ਗੱਲ ਇਹ ਹੈ ਕਿ ਬਾਈ ਲੜਾਈ ਇਹ ਦੋਨਾਂ ਦੀ ਲੜਾਈ ਵੀ ਨਹੀਂ ਆ ਸਕਦੇ, ਪਰ ਜਿਹੜਾ ਵੀ ਕੁਛ ਹੋਇਆ ਸੀ ਇਹ ਦੋਨਾਂ ਦਾ ਚੱਕਰ ਸੀ ਹਨਾ। ਇਹਨਾਂ ਦੇ ਪੈਸੇ ਦਾ ਰੌਲਾ ਸੀਗਾ। ਬਰਡ ਪੈਸੇ ਚਾਹੁੰਦਾ ਸੀ, ਇਹ ਉਹ ਮੇਰਾ ਕੋਈ ਲੈਣ ਦੇਣ ਨਹੀਂ ਸੀ ਭਰਾ ਪੈਸੇ ਪੂਸਿਆਂ ਨਾਲ। ਆਪਣਾ ਸਿੱਧੂ ਨਾਲ ਕੰਮ ਸਿੱਧਾ ਸੀਗਾ, ਡਾਇਰੈਕਟ ਕੰਮ ਸੀਗਾ ਕਿ ਬਾਈ ਆਪਾਂ ਗਾਣੇ ਕਰਨੇ ਆ, ਭਰਾਵਾਂ ਵਾਂਗੂ ਚੱਲਣਾ ਹਨਾ। ਉਹਦੇ ਕਿੰਨੇ ਬਣਦੇ ਨਹੀਂ ਬਣਦੇ ਆਨੂੰ ਕਿ ਵਫਾ ਬਹੁਤ ਭਰਾ ਸੀ ਆਪਣਾ। ਤੇ ਹਜੇ ਮੈਂ ਬਹੁਤ ਖੁਸ਼ ਹਾਂ ਉਹਦੇ ਵਾਸਤੇ ਕਿ you know he's doing big things and I want Bird to do good things too, bro. Like I don't care, I have no hate, man. I just want to keep moving forward. ਮੈਂ ਤਾਂ ਕੰਮ 'ਚ ਧਿਆਨ ਦੇਣਾ। ਹਾਂ ਮੈਨੂੰ ਕੋਈ ਗਾਲ ਕੱਢੂ, ਮੈਂ 2 ਗਾਲਾਂ ਕੱਢ ਦੂੰ ਵੱਧ ਤੋਂ ਵੱਧ ਹਨਾ, ਬਟ ਮੈਂ ਵੀ ਇਨਸਾਨ ਹੀ ਆ। Aside from that, bro, it is what it is. Of course, fucking Bird pisses me off. You know, he be on Twitter talking this bullshit. So ਜਦੋਂ ਵੀ ਇਹਨੇ ਟਵਿੱਟਰ ਤੇ ਆ ਕੇ ਉਂਗਲੀਆਂ ਚਲਾਉਣੀ ਹੁੰਦੀ ਫਿਰ ਮੈਂ ਵੀ ਗਾਲਾਂ ਕੱਢ ਦਿੰਦਾ। ਉਹ ਮੇਰੇ ਬਾਰੇ ਨਾ ਬੋਲਣਾ, ਮੈਂ ਵੀ ਨਹੀਂ ਬੋਲਣਾ, ਮੈਨੂੰ ਕੋਈ ਧਿਆਨ ਨਹੀਂ ਇਹਨਾਂ ਵੱਲ ਨਾ। I wish they all do good. ਇੱਕ ਗੱਲ ਜ਼ਰੂਰ ਆ ਕਿ ਬਾਈ ਨੇ ਲਿਖਿਆ ਸੀ, ਬਿਗ ਬੋਏ ਨੇ ਆਂਦਾ ਕਿ ਕਿਸ ਨੇ ਮੇਰੇ ਗਾਣੇ ਡਿਲੀਟ ਕਰਤੇ ਕਿ ਭਾਈ ਤੁਸੀਂ ਇਹ don't do this bullshit on Twitter. You know, ਮੈਂ ਤੁਹਾਨੂੰ ਆਖਿਆ ਸੀਗਾ ਮੇਰੇ ਬਾਰੇ ਨਾ ਬੋਲੋ ਤੁਸੀਂ, ਮੈਂ ਤੁਹਾਡੇ ਬਾਰੇ ਨਹੀਂ ਬੋਲਣਾ। ਮੈਂ ਤੁਹਾਡੇ ਕਿਸੇ ਗਾਣੇ ਵੀ ਡਿਲੀਟ ਕੀਤੇ। ਅੱਜ ਜਿਹੜੇ ਬਰਡ ਆ ਤੁਹਾਨੂੰ ਪਤਾ ਇਹਨੇ ਆਖਿਆ ਕਿ ਬਾਈ ਗਾਣੇ ਡਿਲੀਟ ਕਰ ਦੇ ਨਾ, ਮੈਂ ਸਟ੍ਰਾਈਕ ਮਾਰ ਦੇ ਸਾਰੇ ਗਾਣੇ ਤੇ। ਤੇ ਐਨੀਵੇਜ਼ ਮੈਨੂੰ ਪਤਾ ਲੋਕਾਂ ਨੇ ਬਹੁਤ ਕਨਫਿਊਜ਼ਨ ਕਰ ਲਿਆ ਹੁਣ, ਬਥੇਰੀਆਂ ਗੱਲਾਂ ਹੋ ਰਹੀਆਂ, ਪਰ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਕੀ ਹੋ ਰਿਹਾ ਰਾਈਟ। So anyways, man, I wish everybody the best. I wish Big Boy the best. I wish Bird the best. But like, you know, just stay away from me. I'm gonna stay away from you guys. And I did come to town, do my did come to town, dinner. Nobody deleted your music. Don't put that notion out there, bro. I don't like that bullshit. You know. Baki bro, move stay party. Yeah, it's coming. A lot of music's coming. I think Dojit might drop something. I'm excited, man. It's a good time. I think it's ਆਪਾਂ you know ਫੈਨ ਜਿਹੜੇ ਹੈਗੇ ਆਪਾਂ ਤਿਆਰ ਹੋਈ ਜੇ ਕਿ ਬਥੇਰੇ ਗਾਣੇ ਆ ਰਹੇ ਆ you know। ਮੈਂ ਇੱਕ ਗੱਲ ਜ਼ਰੂਰ ਪੁੱਛਣੀ ਲੋਕਾਂ ਨੂੰ ਕਿ
ਲੋਕੀ ਆਖਦੇ ਰਹਿੰਦੇ ਮੈਨੂੰ ਕਿ ਬਾਈ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ ਨਾ, ਇਹ ਤਾਂ ਠੀਕ ਆ ਬਾਈ, ਪਰ ਆਪਾਂ it's 2021, you know what I mean? ਉਮਰ ਦੇ ਵਿੱਚ ਏਜ ਵਿੱਚ bro we have Jazzy B and ਬੱਬੂ ਮਾਨ working together, ਬਹੁਤ ਵੱਡੀ ਗੱਲ ਆ। ਤੇ ਲੋਕੀ ਹੁਣ ਗਾਣਾ ਕੱਢੀ ਜਾਂਦੇ ਕਿ ਬਾਈ ਬੱਬੂ ਮਾਨ ਜਾਂ ਮੈਨੂੰ ਪਤਾ ਨਹੀਂ ਇਹਨਾਂ ਰੋਲਾ ਕੀ ਹੈ, ਮੈਨੂੰ ਇਹਨਾਂ ਪਤਾ ਨਹੀਂ ਜੇ ਕੋਈ ਰੋਲਾ ਹੈਗਾ ਵੀ ਆ, ਪਰ ਜੇ ਉਹਨਾਂ ਨੇ ਅੱਜ ਦੇ ਵਿੱਚ ਪੀਸ ਆਊਟ ਕਰ ਲਿਆ, ਆਪਾਂ ਨੂੰ ਕੀ ਹੈ ਯਾਰ, ਆਪਾਂ ਗਾਣੇ ਸੁਣੀਏ, ਤੁਸੀਂ ਐਵੇਂ ਕਮੈਂਟ ਮਰੀ ਇਹਨਾਂ ਸਾਈਕਲ ਦਾ ਵੀ ਸਟੈਂਡ ਹੁੰਦਾ, ਠੀਕ ਆ ਮਜ਼ਾਕ ਹੁੰਦੇ ਆ, ਇਟਸ ਓਕੇ, ਜੇ ਉਹਨਾਂ ਦੇ ਦੋਨਾਂ ਚ ਰੋਲਾ ਸੂਦ ਹੋ ਗਿਆ, why do we care? ਇਹ ਤਾਂ ਬਹੁਤ ਵੱਡੀ ਗੱਲ ਆ। ਜੇ ਇੱਕ ਪਾਸੇ ਆਰਟਿਸਟ ਲੜੀ ਜਾਂਦੇ ਆ, ਤੁਸੀਂ ਆਨੇ ਕਿ ਯਾਰ ਐਵੇਂ ਫਾਇਦਾ ਉਠਾਈ ਜਾਂਦੇ ਕਿ ਲੜੀ ਜਾਂਦੇ ਆ, ਕੰਟਰੋਵਰਸੀ ਭਾਲਦੇ ਆ, ਤੇ ਫਿਰ ਜੋ ਸਾਂਝਾ ਕੰਮ ਕਰੀ ਜਾਂਦੇ ਫਿਰ ਤੁਸੀਂ ਆਨੇ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ, ਤੁਸੀਂ ਵੀ ਇੱਕ ਪਾਸੇ ਹੋ ਜਾਓ ਨਾ। I think it's a big thing, bro. Babu Man and Jazzy B making a song. Like, I wasn't the greatest fan of the song, but it's a big thing, bro. It's a good thing. I think Harj made the beat. It's a good product at the end of the day, right? It's a big thing for Punjabi music, for those two to come back and work together. Anyways, I'm going to add a couple guys in here. Sorry, man, because the Nani Lana Tonasi. I just want to tell you guys that I want everybody to do good and just stay away from me, do your own bullshit, you know what I mean? That's it. Catch you, thank you, bro.